ਫਿਰੋਜ਼ਪੁਰ 'ਚ ਕਿਸਾਨਾਂ ਅਤੇ ਅਕਾਲੀ ਦਲ ਵਿਚਾਲੇ ਟਕਰਾਅ ਦਾ ਮਾਮਲਾ ਲਗਾਤਾਰ ਗਰਮਾਉਂਦਾ ਹੀ ਜਾ ਰਿਹਾ ਸੀ। ਪੁਲਿਸ ਦੇ ਵੱਲੋਂ ਅਕਾਲੀ ਦਲ ਦੇ ਆਗੂ ਬਰਦੇਵ ਸਿੰਘ ਨੂਨੀ ਮਾਨ 'ਤੇ 307 ਦਾ ਪਰਚਾ ਦਰਜ ਕੀਤਾ ਹੈ। ਹੁਣ ਇਸ ਮਾਮਲੇ 'ਤੇ ਨੂਨੀ ਮਾਨ ਦਾ ਕਬੂਲਨਾਮਾ ਵੀ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਆਪਣੀ ਜਾਨ ਬਚਾਉਣ ਦੇ ਲਈ ਉਹਨਾਂ ਦੇ ਵੱਲੋਂ ਹਵਾਈ ਫਾਇਰ ਕੀਤੇ ਗਏ, ਪਰ ਕਾਂਗਰਸ ਦੇ ਬੰਦਿਆਂ ਨੇ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਇਹ ਟਕਰਾਅ ਕਰਵਾਇਆ ਹੈ, ਜਿਸ ਦੇ ਲਈ ਉਹ ਹਾਈਕੋਰਟ ਜਾਣਗੇ। ਸਰਕਾਰ ਨੇ ਜਿਹੜੇ ਮੌਜੂਦਾ MLA ਪਰਮਿੰਦਰ ਸਿੰਘ ਪਿੰਕੀ ਔਰ ਉਹਦੇ ਗੁੰਡਿਆਂ ਨੇ ਜਿਹੜਾ ਮੇਰੇ 'ਤੇ ਅਟੈਕ ਕੀਤਾ ਸੀ, ਉਹਨਾਂ ਨੇ ਸਾਜਿਸ਼ ਦੇ ਤਹਿਤ ਅਟੈਕ ਕਰਾਇਆ ਸੀਗਾ, ਅਤੇ ਉਸੇ ਸਾਜਿਸ਼ ਦੇ ਤਹਿਤ ਹੀ ਸਰਕਾਰ ਨੇ ਮੇਰੇ 'ਤੇ ਜਿਹੜਾ ਝੂਠਾ ਪਰਚਾ ਦਰਜ ਕਰਾਇਆ, ਔਰ ਮੈਂ ਅੱਜ ਆਪਣੇ ਵਕੀਲਾਂ ਨੂੰ ਮਿਲ ਕੇ ਜਿਹੜਾ ਹਾਈਕੋਰਟ ਦਾ ਰੁੱਖ ਕਰ ਰਿਹਾ ਅਤੇ ਹਾਈਕੋਰਟ ਦੇ ਵਿੱਚ ਇਨਸਾਫ ਲੈਣ ਦੇ ਵਿੱਚ ਕੀਤਾ ਕੱਖ ਨਹੀਂ, ਝੂਠੇ ਲਾਰੇ ਲਾ ਕੇ ਸਰਕਾਰ ਬਣਾ ਲਈ ਹੈ। ਅੱਜ ਉਹਨਾਂ ਕੋਲ ਕੋਈ ਗੱਲ ਨਹੀਂ ਕਿ ਲੋਕਾਂ ਦੇ ਵਿੱਚ ਜਾ ਕੇ ਉਹ ਵੋਟ ਮੰਗ ਸਕਣ, ਆਪ ਲੋਕਾਂ ਦੇ ਵਿੱਚ ਜਾ ਨਹੀਂ ਸਕਦੇ ਗੇ, ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਅਕਾਲੀ ਦਲ ਨੂੰ ਵੀ ਰੋਕਿਆ ਜਾਵੇ। ਅਕਾਲੀ ਦਲ ਨੂੰ ਰੋਕਣ ਵਾਸਤੇ ਉਹ ਜਿਹੀਆਂ ਸਾਜ਼ਿਸ਼ਾਂ ਜਿਹੜੇ ਘੜ ਰਹੇ, ਉਸੇ ਸਾਜ਼ਿਸ਼ ਦਾ ਸ਼ਿਕਾਰ ਅਸੀਂ ਗੇ। ਅਸੀਂ ਆਪਦੀ ਹਿਫਾਜ਼ਤ ਵਾਸਤੇ ਹਵਾਈ ਫਾਇਰ ਕੀਤਾ। ਜੇ ਸੁਖਜਿੰਦਰ ਸਿੰਘ ਰੰਧਾਵਾ ਹਵਾਈ ਫਾਇਰ ਕਰਨ ਦੇ ਉੱਤੇ 307 ਲਾਉਂਦਾ ਹੈ ਤਾਂ ਫਿਰ 336 ਬਣਦੀ ਹੈ, ਪਰ ਜਿਹੜਾ ਫੈਸਲਾ ਜਿਹੜਾ ਕੋਰਟ ਨੇ ਕਰਨਾ, ਸਾਨੂੰ ਕੋਰਟ ਦੇ ਉੱਤੇ ਪੂਰਨ ਵਿਸ਼ਵਾਸ ਹੈ। ਅਸੀਂ ਆਪਦੀ ਹਿਫਾਜ਼ਤ ਵਾਸਤੇ, ਆਪਦੀ ਜਾਨ ਬਚਾਉਣ ਵਾਸਤੇ, ਮੇਰੇ ਗਨਮੈਨ ਨੇ ਵੀ ਫਾਇਰ ਕੀਤੇ, ਉਹ ਤੋਂ ਵੀ ਸਾਲਟ ਖੋਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨੇ ਵੀ ਕੰਪਲੇਂਟ ਦਿੱਤੀ ਹੈ, ਪਰ ਉਸ ਦੀ ਕੰਪਲੇਂਟ ਨੂੰ ਵੀ ਐਂਟਰਟੇਨ ਨਹੀਂ ਕੀਤਾ ਗਿਆ ਗਾ, ਔਰ ਸਾਡੇ 'ਤੇ ਉਲਟਾ ਕੇਸ ਰਜਿਸਟਰ ਕੀਤਾ ਗਿਆ ਜਿਹੜਾ, ਅਤੇ ਅਸੀਂ ਹੁਣ ਹਾਈਕੋਰਟ 'ਚ ਜਾਵਾਂਗੇ। ਸਾਬਕਾ MLA ਹੈ, ਉਹਨਾਂ ਦਾ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੇ ਬੇਟਿਆਂ ਅਤੇ ਹੋਰ ਅਕਾਲੀ ਵਰਕਰਾਂ 'ਤੇ ਅੱਜ ਕੇਸ ਰਜਿਸਟਰ ਕਰਕੇ 40-50 ਅਕਾਲੀ ਵਰਕਰਾਂ 'ਤੇ, ਔਰ ਕਈ ਵਰਕਰਾਂ ਨੂੰ ਫੜ ਕੇ ਪੁਲਿਸ ਨੇ ਅੰਦਰ ਵੀ ਦਿੱਤਾ। ਪਰ ਮੈਨੂੰ ਇੰਨਾ ਪਤਾ ਲੱਗਿਆ ਕਿ ਪ੍ਰਧਾਨ ਸਾਹਿਬ ਦੇ ਫੋਨ ਆ ਜਿਹੜੇ ਸਰਕਾਰ ਟੈਪ ਕਰ ਰਹੀ ਹੈ, ਔਰ ਅਸੀਂ ਉਹਦੇ ਅਗੇਂਸਟ ਵੀ ਕੋਰਟ ਦਾ ਸਹਾਰਾ ਲਵਾਂਗੇ। ਸਾਡੀ ਜਿਹੜੀ ਆਜ਼ਾਦੀ ਹੈ ਉਹਦੇ 'ਤੇ ਡਾਕਾ ਮਾਰਿਆ ਜਾ ਰਿਹਾ, ਸਰਕਾਰ ਫੋਨ ਟੈਪ ਨਹੀਂ ਕਰ ਸਕਦੀ ਗੀ। ਅਸੀਂ ਉਹਦੇ ਅਗੇਂਸਟ ਵੀ ਸਰਕਾਰ ਦੇ ਵਿੱਚ ਜਾਵਾਂਗੇ। ਪਿੰਕੀ ਜਵਾਬ ਦੇਊਗਾ ਵੀ ਉਹਨੇ ਕਿੱਥੋਂ ਆਡੀਓ ਲਈ ਹੈ ਅਤੇ ਕੀ ਕੀਤਾ। ਉਧਰੋਂ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਗੋਲੀ ਚਲਾਉਣ ਵਾਲੇ ਅਕਾਲੀ ਲੀਡਰ 'ਤੇ ਸਖ਼ਤ ਕਾਰਵਾਈ ਕੀਤੀ ਜਾਵੇ। ਨੂਨੀ ਮਾਨ ਨੇ ਐਲਾਨ ਕੀਤਾ ਕਿ ਜੋ 307 ਲੱਗੀ ਹੈ ਉਸਦੇ ਖਿਲਾਫ ਉਹ ਹਾਈਕੋਰਟ ਜਾਣਗੇ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ ਦੀ ਰਿਪੋਰਟ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।